ਸਤਿ ਸ਼੍ਰੀ ਅਕਾਲ ਜੀ। ਬਬਲੀ ਕਿਚਨ ਪੰਜਾਬੀ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ। ਅੱਜ ਮੈਂ ਤੁਹਾਡੇ ਨਾਲ ਵੇਸਣ ਦੀ ਮੋਟੀਆਂ ਸੇਵੀਆਂ ਦੀ ਰੈਸਪੀ ਸ਼ੇਅਰ ਕਰਾਂਗੀ, ਜਿਹਨੂੰ ਕਿ ਟਾਂਗਰੀ ਵੀ ਕਹਿੰਦੇ ਨੇ ਤੇ ਕਈ ਲੋਕ ਗਾਠੀਆ ਵੀ ਕਹਿੰਦੇ ਨੇ। ਤੇ ਮੋਟੀਆਂ ਸੇਵੀਆਂ ਖਾਣ ਵਿੱਚ ਵੀ ਬਹੁਤ ਸਵਾਦ ਲੱਗਦੀਆਂ ਨੇ, ਇੱਕ ਤਰ੍ਹਾਂ ਦਾ ਟੀ ਟਾਈਮ ਸਨੈਕ ਹੋ ਜਾਂਦਾ ਹੈ। ਤੇ ਚਲੋ ਅਸੀਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਇਹਨੂੰ ਬਣਾਉਣ ਵਾਸਤੇ ਮੈਂ 15 ਲਸਣ ਦੀਆਂ ਕਲੀਆਂ ਲੈ ਲਈਆਂ ਨੇ, ਛਿੱਲਿਆ ਇਹਨਾਂ ਨੂੰ। ਇਹਨੂੰ ਅਸੀਂ ਇੱਕ ਮਿਕਸਿੰਗ ਜਾਰ ਵਿੱਚ ਪਾ ਦਾਂਗੇ, ਅੱਧਾ ਚਮਚ ਹਲਦੀ ਤੇ 2 ਚਮਚ ਦੇਗੀ ਮਿਰਚ ਪਾ ਦਾਂਗੇ। 1 ਚਮਚ ਨਮਕ ਪਾਇਆ ਮੈਂ, ਨਮਕ ਤੁਸੀਂ ਸਵਾਦ ਦੇ ਅਨੁਸਾਰ ਆਪਣਾ ਪਾ ਸਕਦੇ ਹੋ। 1 ਚਮਚ ਅਜਵਾਇਣ ਤੇ 2 ਚਮਚ ਸਾਬਤ ਧਨੀਆ ਸਾਬਤ ਤਾਂ ਪਾਇਆ 2 ਚਮਚ ਕਿਉਂਕਿ ਇਹ ਮੋਟਾ ਫੁੱਲਿਆ ਹੁੰਦਾ ਤੇ ਪੀਸ ਕੇ ਇੱਕ ਹੀ ਬਣੇਗਾ। ਤੇ ਹੁਣ ਅਸੀਂ ਇਹਦੇ ਵਿੱਚ ਅੱਧਾ ਕੱਪ ਪਾਣੀ ਪਾ ਦਾਂਗੇ। ਪਹਿਲੇ ਮੈਂ 1/3 ਪਾਇਆ, ਫਿਰ ਥੋੜਾ ਹੋਰ ਪਾਵਾਂਗੀ, ਪੂਰਾ ਟੋਟਲ ਅੱਧਾ ਕੱਪ ਪਾਣੀ ਪਾਇਆ ਮੈਂ। ਤੇ ਇਹਨੂੰ ਅਸੀਂ ਇੱਕ ਸਮੂਥ ਜੀ ਪੇਸਟ ਬਣਾ ਲਾਂਗੇ ਤਾਂ ਕਿ ਸਾਰਾ ਲਸਣ ਵਗੈਰਾ ਇਹਦੇ 'ਚ ਗ੍ਰਾਈਂਡ ਹੋ ਜਾਏ, ਉਹਦਾ ਫਲੇਵਰ ਆ ਜਾਏ। ਦੇਖੋ ਇਸ ਤਰ੍ਹਾਂ ਇਹਦੀ ਇੱਕ ਅਸੀਂ ਪੇਸਟ ਤਿਆਰ ਕਰ ਲਾਂਗੇ। ਹੁਣ ਇਹਨੂੰ ਅਸੀਂ ਇੱਕ ਬੌਲ ਵਿੱਚ ਟ੍ਰਾਂਸਫਰ ਕਰ ਲਾਂਗੇ ਔਰ ਇਹਦੇ ਵਿੱਚ ਅਸੀਂ 1/3 ਕੱਪ ਅਸੀਂ ਆਇਲ ਪਾ ਦਾਂਗੇ। ਵੈਜੀਟੇਬਲ ਆਇਲ ਕੋਈ ਵੀ ਜਿਹੜਾ ਤੁਸੀਂ ਖਾਂਦੇ ਹੋ ਪਾ ਦਿਓ ਔਰ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲਓ। ਦੇਖੋ ਤੇਲ ਤੇ ਪੇਸਟ ਸਾਰਾ ਅੱਛੀ ਤਰ੍ਹਾਂ ਮਿਕਸ ਹੋ ਗਿਆ। ਹੁਣ ਇੱਕ ਛੰਨੀ ਲਾਂਗੇ, ਉਹਦੇ 'ਚ ਅਸੀਂ 3 ਕੱਪ ਵੇਸਣ ਪਾ ਕੇ ਇਹਨੂੰ ਛਾਣ ਲਾਂਗੇ ਤੇ ਇਸ ਪੇਸਟ ਵਿੱਚ ਮਿਲਾ ਦਾਂਗੇ। ਮੈਂ ਵੇਸਣ ਸਾਰਾ ਛਾਣ ਲਿਆ ਤੇ ਹੁਣ ਅਸੀਂ ਇਹਨੂੰ ਹਲਕਾ ਮਿਕਸ ਕਰ ਲਾਂਗੇ। ਸਪੈਚੂਲਾ ਦੀ ਸਹਾਇਤਾ ਦੇ ਨਾਲ ਇਹਨੂੰ ਮਦਦ ਦੇ ਨਾਲ ਹਲਕਾ ਮਿਕਸ ਕਰ ਲਓ ਸਾਰਾ। ਇਹ ਦੇਖੋ ਵੇਸਣ ਤੇ ਸਾਰਾ ਮਿਕਸ ਹੋ ਗਿਆ। ਹੁਣ ਤੁਹਾਨੂੰ ਥੋੜਾ ਜਿਹਾ ਪਾਣੀ ਇਹਦੇ 'ਚ ਪਾਣਾ ਪਏਗਾ। ਪਹਿਲੇ ਮੈਂ 1 ਚਮਚ ਵੱਡਾ ਟੇਬਲ ਸਪੂਨ ਇੱਕ ਸੌਂਫ ਪਾ ਦਾਂਗੀ। ਸੌਂਫ ਮੈਂ ਥੋੜੀ ਦਰਦਰੀ ਕਰ ਲਈ ਸੀ। ਸੌਂਫ ਨਾਲ ਇਹਦੇ ਵਿੱਚ ਸਵਾਦ ਬੜਾ ਵਧੀਆ ਆਉਂਦਾ। ਤੇ ਜਿਹੜੇ ਜੱਗ 'ਚ ਮੈਂ ਪੇਸਟ ਬਣਾਈ ਸੀ ਉਸ ਜੱਗ ਦਾ ਹੀ ਮੈਂ ਪਾਣੀ ਥੋੜਾ ਜਿਹਾ ਘੋਲ ਲਿਆ ਉਹਦੇ ਵਿੱਚ, ਤਾਂ ਕਿ ਉਹ ਵੇਸਟ ਨਾ ਜਾਏ। ਉਹਦੇ ਨਾਲ ਮੈਂ ਆਟਾ ਗੁੰਨ ਲਿਆ। ਇਹਨੂੰ ਅਸੀਂ ਬਹੁਤ ਜ਼ਿਆਦਾ ਨਰਮ ਜਾਂ ਬਹੁਤ ਜ਼ਿਆਦਾ ਸਖਤ ਨਹੀਂ ਕਰਨਾ, ਬਸ ਥੋੜਾ ਪਾਣੀ ਪਾਵਾਂਗੇ ਇਹਦੇ 'ਚ ਤੇ ਇਹਨੂੰ ਅਸੀਂ ਇੱਕ ਡੋ ਦੀ ਕੰਸਿਸਟੈਂਸੀ ਤੱਕ ਲੈ ਆਵਾਂਗੇ। ਥੋੜਾ ਜਿਹਾ ਹਲੇ ਚਿਪਚਿਪਾ ਹੀ ਲੱਗੇਗਾ ਤੁਹਾਨੂੰ। ਥੋੜਾ ਜਿਹਾ ਹੱਥਾਂ 'ਤੇ ਤੇਲ ਲਗਾ ਲਓ ਤੇ ਫਿਰ ਹੱਥਾਂ 'ਤੇ ਨਹੀਂ ਚਿਪਕੇਗਾ। ਤੇ ਇਹਨੂੰ ਇਸ ਤਰ੍ਹਾਂ ਤੁਸੀਂ ਗੋਲ ਘੁਮਾਓ ਤੇ ਆਪੇ ਇਕੱਠਾ ਹੋਈ ਜਾਏਗਾ। ਬਹੁਤ ਜ਼ਿਆਦਾ ਨਹੀਂ, ਇਹ ਮੁੱਕੀ ਮਾਰਨੀ ਇਹਨੂੰ ਅਸੀਂ, ਬਸ ਥੋੜੀ ਜਿਹੀ ਮੁੱਕੀ ਮਾਰ ਕੇ ਇਹਨੂੰ ਮਿਕਸ ਕਰ ਲੈਣਾ। ਔਰ ਦੇਖੋ ਇਸ ਤਰ੍ਹਾਂ ਡੋ ਤਿਆਰ ਹੋ ਜਾਣਾ ਸਾਡਾ। ਨਾ ਦੇਖੋ ਬਹੁਤ ਪਤਲਾ ਹੈ ਨਾ ਬਹੁਤ ਗਾੜਾ ਹੈ। ਹੁਣ ਅਸੀਂ ਇਹਨੂੰ ਥੋੜੀ ਦੇਰ ਰੈਸਟ ਕਰਨ ਵਾਸਤੇ ਰੱਖ ਦਾਂਗੇ, 10 ਕੁ ਮਿੰਟ। ਤਦ ਤੱਕ ਮੈਂ ਮਸ਼ੀਨ ਲਿੱਤੀ ਹੈ ਜਿਹਦੇ 'ਚ ਸੇਵੀਆਂ ਵੱਟੀਆਂ ਜਾਂਦੀਆਂ ਨੇ। ਕਿਚਨ ਪ੍ਰੈਸਰ ਹੈਗੀ ਹੈ, ਬਾਜ਼ਾਰੋਂ ਬੜੇ ਆਰਾਮ ਨਾਲ ਤੁਹਾਨੂੰ ਮਿਲ ਜਾਏਗੀ, ਆਨਲਾਈਨ ਵੀ ਮਿਲ ਜਾਂਦੀ ਹੈ। ਇਹਨੂੰ ਅਸੀਂ ਹਲਕਾ ਤੇਲ ਲਗਾ ਕੇ ਸਾਰੇ ਪਾਸੇ ਗਰੀਸ ਕਰ ਲਾਂਗੇ। ਤੇ ਜਿਸ ਸਾਈਜ਼ ਦੀਆਂ ਤੁਸੀਂ ਸੇਵੀਆਂ ਬਣਾਉਣੀਆਂ, ਇਹਦੇ 'ਚ ਬੜੇ ਸਾਰੇ ਮੋਲਡ ਹੁੰਦੇ ਨੇ, ਜੀ ਕੋਈ ਵੀ ਤੁਸੀਂ ਲੈ ਸਕਦੇ ਹੋ। ਜਿਹਦੇ 'ਚ ਮੈਂ ਇਹ ਮੋਟੀ ਸੇਵ ਬਣਾਉਣ ਵਾਸਤੇ ਇਹ ਲਿੱਤਾ, ਇਹਦੇ 'ਚ ਬਣਾਵਾਂਗੀ। ਇਹਨੂੰ ਮਸ਼ੀਨ 'ਚ ਪਾ ਦਾਂਗੇ ਥੋੜਾ ਕਰਕੇ। ਜਿਹੜਾ ਅਸੀਂ ਵੇਸਣ ਗੁੰਨ ਕੇ ਰੱਖਿਆ ਸੀ ਉਹਨੂੰ ਇਸ ਤਰ੍ਹਾਂ ਥੋੜਾ ਪਾ ਕੇ ਸਪੈਚੂਲਾ ਨਾਲ ਤੇ ਇਹਨੂੰ ਭਰ ਲਾਂਗੇ ਮਸ਼ੀਨ ਨੂੰ। ਜਿੰਨਾ ਆਰਾਮ ਨਾਲ ਲਾ ਸਕਦਾ ਓਨਾ ਪਾ ਲਓ। ਛੋਟੇ ਪੇੜੇ ਜੇ ਕਰਕੇ ਇਹਦੇ ਵਿੱਚ ਪਾਈ ਜਾਓ। ਬਸ ਫਿਰ ਇਹਨੂੰ ਬੰਦ ਕਰ ਦਿਓ। ਫੁੱਲ ਫਲੇਮ 'ਤੇ ਤੇਲ ਗਰਮ ਕਰ ਲਓ ਅੱਛੀ ਤਰ੍ਹਾਂ। ਮੈਂ ਸਰੋਂ ਦਾ ਤੇਲ ਰੱਖਿਆ, ਸਰੋਂ ਦੇ ਤੇਲ 'ਚ ਜਰਾ ਕਰਾਰੀਆਂ ਸੇਵੀਆਂ ਬਣਦੀਆਂ ਹੋਰ। ਤੇ ਬਾਕੀ ਤੁਸੀਂ ਜਿਹੜਾ ਵੀ ਤੇਲ ਵਰਤਦੇ ਹੋ ਉਹਦੇ 'ਚ ਕਰ ਸਕਦੇ ਹੋ। ਬਸ ਹੁਣ ਇਹ ਮਸ਼ੀਨ ਨੂੰ ਉੱਤੋਂ ਅਸੀਂ ਪ੍ਰੈਸ ਕਰੀ ਜਾਵਾਂਗੇ ਤੇ ਇਸ ਤਰ੍ਹਾਂ ਇਹਦੀਆਂ ਸੇਵੀਆਂ ਦੇਖੋ ਨਿਕਲੀ ਜਾਣਗੀਆਂ। ਮੈਂ ਮੋਟੀਆਂ ਸੇਵੀਆਂ ਬਣਾ ਰਹੀ ਹਾਂ ਤੇ ਟਾਂਗਰੀ ਜਿਹੜੀ ਮੋਟੀਆਂ ਸੇਵੀਆਂ ਦੀ ਚੰਗੀ ਲੱਗਦੀ ਹੈ। ਇਹਨੂੰ ਇਸ ਤਰ੍ਹਾਂ ਘੁਮਾ ਕੇ ਪਾਈ ਜਾਵਾਂਗੇ ਵਿੱਚ। ਤੇ ਜਦੋਂ ਤੱਕ ਝੱਗ ਆ ਰਹੀ ਹੈ ਤਦ ਤੱਕ ਤੁਸੀਂ ਇਹਨੂੰ ਨਹੀਂ ਹਿਲਾਣਾ। ਜਦੋਂ ਝੱਗ ਥੋੜੀ ਮਰ ਜਾਏਗੀ ਫਿਰ ਅਸੀਂ ਇਹਨੂੰ ਥੋੜਾ ਜਿਹਾ ਹਿਲਾਵਾਂਗੇ, ਚੰਗੀ ਤਰ੍ਹਾਂ ਫਰਾਈ ਹੋ ਲੈ। ਕਿਉਂਕਿ ਇਹ ਥੋੜੀਆਂ ਮੋਟੀਆਂ ਨੇ ਨਾ ਸੇਵੀਆਂ ਤੇ ਇਹਨਾਂ ਨੂੰ ਥੋੜਾ ਜਿਹਾ ਟਾਈਮ ਲੱਗੇਗਾ ਫਰਾਈ ਹੋਣ ਤੇ, 3 ਕੁ ਮਿੰਟ ਲੱਗ ਜਾਣਗੇ। ਬਾਕੀ ਸਭ ਦਾ ਆਪਣਾ ਗੈਸ ਦਾ ਫਲੇਮ ਦਾ ਹਿਸਾਬ ਹੁੰਦਾ ਹੈ। ਇਹ ਦੇਖੋ ਹੁਣ ਝੱਗ ਸਾਰੀ ਮਰ ਗਈ ਹੈ ਤੇ ਬਸ ਹੁਣ ਅਸੀਂ ਇਹਨੂੰ ਥੋੜਾ ਪਲਟ ਕੇ ਦੇਖਦੇ ਹਾਂ, ਦੂਸਰੀ ਸਾਈਡ ਤੋਂ ਵੀ ਪਕਾ ਲਈਏ। ਇਹਨੂੰ ਪਲਟ ਦਾਂਗੇ। ਦੇਖੋ ਇੱਧਰੋਂ ਸਾਰੀ ਪੱਕ ਗਈਆਂ ਨੇ। ਹੁਣ ਉੱਧਰੋਂ ਵੀ ਅੱਛੀ ਚੰਗੀ ਤਰ੍ਹਾਂ ਇਹਨੂੰ ਪਕਾ ਲਾਂਗੇ। ਸੇਕ ਤੁਸੀਂ ਤੇਜ਼ ਹੀ ਰੱਖਣਾ ਹੈ ਕਿਉਂਕਿ ਜਿਸ ਤਰ੍ਹਾਂ ਹੀ ਅਸੀਂ ਪਾਉਂਦੇ ਹਾਂ ਸੇਵੀਆਂ ਤੇ ਇੱਕ ਵਾਰੀ ਤੇਲ ਜਿਹੜਾ ਠੰਡਾ ਹੋ ਜਾਂਦਾ ਹੈ ਨਾ। ਬਸ ਇਹ ਦੇਖੋ ਦੋਨੋਂ ਪਾਸੋਂ ਅੱਛੀ ਤਰ੍ਹਾਂ ਫਰਾਈ ਹੋ ਗਈ ਹੈ। ਹੁਣ ਅਸੀਂ ਇਹਨੂੰ ਕੱਢ ਲਾਂਗੇ। ਚਾਹ ਨਾਲ ਮੋਟੀਆਂ ਸੇਵੀਆਂ ਬੜੀਆਂ ਹੀ ਚੰਗੀਆਂ ਲੱਗਦੀਆਂ ਨੇ। ਕਈ ਵਾਰੀ ਤੁਸੀਂ ਦੇਖਿਆ ਹੋਣਾ ਬੀਕਾਨੇਰ ਦੀ ਸੇਵੀਆਂ 'ਚ ਵੀ ਮੋਟੀਆਂ ਸੇਵੀਆਂ ਆਉਂਦੀਆਂ ਜਿਹੜੀਆਂ ਬੜੀਆਂ ਸਵਾਦ ਲੱਗਦੀਆਂ ਨੇ। ਇਹ ਸਮਝ ਲਓ ਉਸੇ ਤਰ੍ਹਾਂ ਦੀਆਂ ਸੇਵੀਆਂ ਬਣਦੀਆਂ ਨੇ। ਬਸ ਇਹ ਦੇਖੋ ਕਿੰਨੀ ਸੋਹਣੀਆਂ ਕੁਰਕਰੀਆਂ ਬਣ ਗਈਆਂ ਨੇ। ਇਹਨੂੰ ਅਸੀਂ ਕੱਢ ਕੇ ਨਿਕਾਲ ਲਾਂਗੇ। ਤੇਲ ਚੰਗੀ ਤਰ੍ਹਾਂ ਕੱਢ ਲਓ ਪਹਿਲੇ।
ਅੱਛੀ ਤਰ੍ਹਾਂ ਤੇਲ ਨਿਕਲ ਜਾਏ ਫਿਰ ਇਹਨੂੰ ਅਸੀਂ ਇੱਕ ਪਲੇਟ ਵਿੱਚ ਨਿਕਾਲ ਲਾਂਗੇ। ਇਸੇ ਤਰ੍ਹਾਂ ਅਸੀਂ ਬਾਕੀ ਦੀਆਂ ਸਾਰੀਆਂ ਸੇਵੀਆਂ ਵੀ ਬਣਾ ਲਾਂਗੇ। ਹੁਣ ਮੈਂ ਇੱਕ ਵਾਰੀ ਹੋਰ ਤੁਹਾਨੂੰ ਦਿਖਾਉਂਦੀ ਹਾਂ। ਦੇਖੋ ਪਾ ਰਿਹਾ, ਫਿਰ ਅਸੀਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਿਆ ਸੀ ਤੇ ਫਿਰ ਸੇਵੀਆਂ ਅਸੀਂ ਪਾਈਆਂ ਨੇ। ਇੰਝ ਇਹਨੂੰ ਬਸ ਘੁਮਾ ਕੇ ਪਾਈ ਜਾਓ ਸਾਰਾ। ਤੇ ਇਹ ਦੇਖੋ ਫਿਰ ਥੋੜੀ ਝੱਗ ਜੀ ਆਉਣ ਲੱਗ ਗਈ ਹੈ। ਜਿਸ ਤਰ੍ਹਾਂ ਹੀ ਝੱਗ ਮਰੇਗੀ ਇਹਨੂੰ ਫਿਰ ਅਸੀਂ ਇਸ ਤਰ੍ਹਾਂ ਪਲਟ ਲਾਂਗੇ। ਦੂਸਰੀ ਵਾਰ ਵੀ ਬਣ ਕੇ ਤਿਆਰ ਹੋ ਗਈਆਂ। ਬਸ ਇਸੇ ਤਰ੍ਹਾਂ ਅਸੀਂ ਸਾਰੀਆਂ ਸੇਵੀਆਂ ਬਣਾ ਕੇ ਰੱਖ ਲਾਂਗੇ। ਇਹ ਦੇਖੋ ਇਹਨੂੰ ਠੰਡਾ ਹੋਣ ਦਿਆਂਗੇ। ਠੰਡਾ ਹੋਣ ਤੋਂ ਬਾਅਦ ਅਸੀਂ ਇਹਨੂੰ ਤੋੜ ਕੇ ਰੱਖ ਲਾਂਗੇ। ਤੁਹਾਨੂੰ ਆਵਾਜ਼ ਆਏਗੀ ਇਹਦੀ। ਦੇਖੋ ਕਿੰਨੀਆਂ ਕੁਰਕਰੀਆਂ ਕਰਾਰੀਆਂ ਬਣੀਆਂ ਨੇ। ਜਦੋਂ ਠੰਡੀਆਂ ਹੋ ਜਾਣ ਤੇ ਇਹਨੂੰ ਤੁਸੀਂ 에ਅਰ ਟਾਈਟ ਕਿਸੇ ਡੱਬੇ 'ਚ ਪਾ ਕੇ ਮਹੀਨਾ ਵੀ ਰੱਖ ਸਕਦੇ ਹੋ। ਮਹੀਨਾ ਕਿੱਥੇ ਬਚਦੀਆਂ ਨੇ, ਤੇ ਸਾਡੇ ਤੇ ਬੜੀ ਜਲਦੀ ਖਤਮ ਹੋ ਜਾਂਦੀਆਂ ਨੇ। ਤੇ ਆਰਾਮ ਨਾਲ ਖਾਓ ਚਾਹ ਦੇ ਨਾਲ। ਇਹ ਬੜੀਆਂ ਹੀ ਸਵਾਦ ਬਣਨ ਲੱਗਦੀਆਂ ਨੇ। ਤੁਹਾਨੂੰ ਮਸਾਲੇਦਾਰ ਚਟਪਟੀਆਂ ਵਿੱਚ ਲਸਣ ਦਾ ਫਲੇਵਰ ਆਉਂਦਾ ਹੈ। ਤੇ ਅਸੀਂ ਤੇ ਇਹਨੂੰ ਪਹਿਲੇ ਟਾਂਗਰੀ ਕਹਿੰਦੇ ਸੀ, ਪਰ ਹੁਣ ਕਈ ਲੋਕ ਇਹਨੂੰ ਗਾਠੀਆ ਵੀ ਕਹਿੰਦੇ ਨੇ। ਮੋਟੀਆਂ ਸੇਮ ਦੀਆਂ ਟਾਂਗਰੀਆਂ ਕਿਤੇ ਕਿਤੇ ਮਿਲਦੀਆਂ ਨੇ। ਬਸ ਇੰਝ ਤੋੜ ਕੇ ਇਹਨੂੰ ਰੱਖ ਲੈਣਾ ਅਸੀਂ। ਤੇ ਜਦੋਂ ਥੋੜੀ ਠੰਡੀ ਹੋ ਜਾਣਗੀਆਂ ਫਿਰ ਅਸੀਂ ਇਹਨੂੰ ਕਿਸੇ 에ਅਰ ਟਾਈਟ ਡੱਬੇ 'ਚ ਪਾ ਕੇ ਰੱਖ ਲਾਂਗੇ। ਅਗਰ ਤੁਹਾਨੂੰ ਮੇਰੀ ਇਹ ਰੈਸਪੀ ਚੰਗੀ ਲੱਗਦੀ ਹੈ ਤਾਂ ਤੁਸੀਂ ਮੇਰੇ ਚੈਨਲ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰ ਦੇਣਾ, ਤਾਂ ਕਿ ਤੁਹਾਨੂੰ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਸਤਿ ਸ਼੍ਰੀ ਅਕਾਲ। ਸਭ ਦਾ ਰੱਬ ਰਾਖਾ। ਅਗਲੀ ਰੈਸਪੀ 'ਚ ਫੇਰ ਮਿਲਾਂਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।